सो गाइस मैं आज की रत्न लेके आया सर्कस दिखाउन क्योंकि ए उरे छड़न वाला तब पण पौगा तोडे। सो गाइस असि ने इंडिया च तो बहुत बार सर्कस देखे बट कदे बाहरले मुल्क च नहीं देखी। सो बाहरले मुल्क दी सर्कस भी देखदे आं कि किद्दां दी हुंदी आ। मैं तां इंडिया च भी नहीं देखी। तेरे लिए तो फर्स्ट टाइम एक्सपीरियंस होगा। हाँ लेट्स सी अंदर ला रहे ने टिकट्स अज असि देखेंगे सर्कस। हरिंदर नूं आपां उत्थे छड्ड देना। टिकट्स ला रही हां ते आपां ने वीआईपी टिकट ली आ। ए च की फर्क आ? ए फ्रंट ते आ सब तों मूरे बैठ के थोनू देखांगे। मजा डंबर नूं तैनू देखांगे तैनू छड्ड के आऊंगा अंदर ही। थोनू छड्ड के आवांगे बांदर ही। मैं कहूंगा थोड़े को बांदर हैगा इनू ले लो। दो टिकट लैनी है 7:30 बजे का शो आ बट सू अद्धा घंटा पहला पहुंचना पैना। सू 7 बजे पहुंचना पैना ते बाकी सारे डेढ़ घंटा। चलो टीके मैक्स चल दिया। चलो लेट्स गो मैंने होर काम बने। चलो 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 थर्सडे फ्राइडे ना उहदे शॉपिंग सेंटर है जेडे ओह 9 बजे तक खुले हुंदे आ। ਯਾਰ ਬਾਬੇ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇੰਡੀਆ ਲੇਟ ਨਾਈਟ ਤੱਕ ਖੁੱਲਾ ਹੁੰਦਾ ਆਪਾਂ ਹੁਣ ਜਾ ਕੇ ਦੇਖਿਆ ਹੁਣ ਤਾਂ ਛੇਤੀ ਬੰਦ ਹੋ ਗਿਆ। ਪਤਾ ਕੀ ਆ ਗਾਈਜ਼ ਅਸੀਂ ਗਏ ਆ ਕੋਵਿਡ ਕਰਕੇ ਨਾ ਸਾਰੀ ਮਾਰਕੀਟ ਜਿਹੜੀ 8 ਵਜੇ ਤੱਕ ਬੰਦ ਹੋ ਜਾਂਦੀ ਸੀ ਬਟ ਕੋਵਿਡ ਜਦੋਂ ਮਤਲਬ ਜਦੋਂ ਚਲਾ ਗਿਆ ਲੋਕਡਾਊਨ ਜਦੋਂ ਉਹ ਸੀਗਾ ਲੋਕਡਾਊਨ ਲਾਉਂਦੇ ਸੀਗੇ ਹਾਂ 8 ਵਜੇ ਤੋਂ ਬਾਅਦ। ਸੋ ਉਸ ਤੋਂ ਬਾਅਦ ਫਿਰ ਜਦੋਂ ਲੋਕਡਾਊਨ ਹਟ ਗਿਆ ਉਦੋਂ ਵੀ 8 ਵਜੇ ਸਾਰਾ ਕੁਝ ਬੰਦ ਹੋ ਜਾਂਦਾ ਸੀਗਾ। ਸੋ ਉੱਥੇ ਵੀ ਇਸ ਵਾਰੀ ਇਹ ਵਾਲੀ ਉਹ ਫੀਲਿੰਗ ਜੀ ਆਈ ਆ ਇੱਥੇ ਵਾਲੀ ਕਿਉਂਕਿ ਉੱਥੇ ਨਾ ਮਾਰਕੀਟਸ ਇੰਡੀਆ ਦੇ ਵਿੱਚ 10-10, 11-11 ਵਜੇ ਤੱਕ ਖੁੱਲੀ ਹੁੰਦੀ ਸੀ ਜਦੋਂ ਅਸੀਂ ਇੰਡੀਆ ਹੁੰਦੇ ਸੀਗੇ 11-11 ਵਜੇ ਤੱਕ ਘਰੇ ਨਹੀਂ ਮੁੜਦੇ ਹੁੰਦੇ ਸੀ। ਮੁੜਦੇ ਤਾਂ ਅਸੀਂ ਇਸ ਵਾਰ ਵੀ ਨਹੀਂ ਸੀਗੇ। ਜੇ ਮਾਰਕੀਟ ਨਹੀਂ ਸੀ ਜਾਂਦੇ ਤਾਂ ਅਸੀਂ ਖਾਣ ਪੀਣ ਚਲੇ ਜਾਂਦੇ ਸੀਗੇ ਤੇ ਜਾਂਦੇ ਰਹੇ ਆਪਾਂ 11-12 ਵਜੇ ਘਰੇ ਹਨਾ ਖਾ ਪੀ ਕੇ ਜਾ ਰਹੇ ਸੀ ਇੰਡੀਆ ਤੋਂ। ਨਜ਼ਾਰੇ ਤਾਂ ਇੱਥੇ ਵੀ ਨੇ ਬਟ ਫੈਮਿਲੀ ਜਿਹੜੀ ਆ ਨਾ ਜੇ ਉਰੇ ਆ ਜੇ ਤਾਂ ਉਹਦੇ ਵੀ ਨਜ਼ਾਰੇ ਨੇ। ਆ ਜਾਣਾ ਹੁਣ ਛੇਤੀ ਬੁਲਾ ਲੈਣਾ ਸਾਰੇ। ਸੋ ਅਸੀਂ ਸ਼ਾਪਿੰਗ ਸੈਂਟਰ ਆ ਗਏ। ਇੱਕ ਮਿੰਟ ਟੀ-ਸ਼ਰਟਾਂ ਵੀ ਲੈਣੀਆਂ ਨੇ। ਟੀ-ਸ਼ਰਟਸ ਲੈਣੀਆਂ ਨੇ ਇੰਨੀਆਂ ਜਿਹੜੀ ਘਰੇ ਪਈਆਂ ਨੇ ਉਹ ਨਹੀਂ ਮੈਨੂੰ ਕੇਮਾਟ ਦੀਆਂ ਸੁਣੀਆਂ ਲੱਗਦੀਆਂ। ਸੀਰੀਅਸਲੀ ਮੈਨੂੰ ਵਧੀਆ ਲੱਗਦੀ ਜਿਹੜੀ ਇੰਨੀਆਂ ਪਈਆਂ ਨੇ ਕੇਮਾਟ ਵਾਲੀਆਂ ਵੀ ਉਹ ਕੇਮਾਟ ਵਾਲੀ ਤਾਂ ਕੋਈ ਵੀ ਨਹੀਂ ਰਹੀ ਸਾਰੀਆਂ ਖਰਾਬ ਹੋ ਗਈਆਂ। ਲੈਟਸ ਸੀ ਇਫ ਆਈ ਫਾਈਂਡ ਸਮਥਿੰਗ ਗੁੱਡ। ਤੈਨੇ ਤੂੰ ਨਹੀਂ ਕੋਈ ਫਾਈਂਡ ਕਰਨਾ ਬਾਬੇ ਮੈਂ ਆਪਦੀ ਅਲੀ ਟੀ-ਸ਼ਰਟਾਂ ਲੈਣਾ ਹੈ। ਅੱਛਾ ਬਾਬੇ ਉਹ ਆ ਜਾ ਯਾਰ ਗਿੰਨੂ ਦੇਖੀ ਮੇਰੇ ਨਾਲ ਨਹੀਂ ਆਉਂਦੀ ਹੈਗੀ ਆਪਦੇ ਦੇਖਣ ਲੱਗ ਗਏ ਹੁੰਦੀ ਹੈ ਸਮਾਨ ਆਉਣ ਸਾਰ। ਗਾਈਜ਼ ਜਿਹਨੇ ਕਿਸੇ ਨੇ ਟੈਡੀ ਵਾਲੇ ਲੈਣੇ ਕੇ ਮਾਰ ਚਾਹੀ ਪਿਆ ਆ ਜਾ ਯਾਰ ਗਿੰਨੂ ਚਲੋ ਬੂ ਆ ਦੇਖੋ ਭਈ ਇਹ ਵੀ ਨੈਕ ਆ ਆ ਦੀ ਆ ਬੂ ਵੇ ਪਈਆਂ ਦੇ 8 ਦੀ ਆ ਇਹ ਤਾਂ ਮਹਿੰਗੀ ਆ। ਹੋਰ ਤੈਨੂੰ ਹੋਰ ਨਾ ਦੇ $2 ਦੇ ਨਾ ਦੇ ਦੇ ਤਾਂ ਮਹਿੰਗੀ ਆ ਬਹੁਤ ਸਾਰੇ ਐਕਸਟਰਾ ਸਮਾਲ ਤੇ ਐਕਸਟਰਾ ਲਾਰਜ ਸੀ। ब्लैक लाइन ब्लैक हां ए टी ऐदा ਦੀ ਟੀ-ਸ਼ਰਟ ਕਿਸੇ ਵੀ ਹੋਰ ਕੋਈ ਬ੍ਰਾਂਡ ਤੋਂ ਨਹੀਂ ਮਿਲਦੀ। ਲੌਂਗ ਵਾਲੀਆਂ ਨਾ ਸਿਰਫ 8 ਦੀ ਸਿਰਫ 8 ਦੋ ਲੱਗਦੀ ਨੇ ਦੋ ਬਲੈਕ ਦੋ ਵਾਈਟ। ਵਾਈਟ ਤਾਂ ਹੈ ਨਹੀਂ ਮੀਡੀਅਮ ਆ ਕੀ ਇਹ ਲੌਂਗ ਲੌਂਗ ਵਾਲੀ ਆ ਇਹ ਲੌਂਗ ਨਹੀਂ ਹੈਗੀ ਆ रहन दो। ਕੋਈ ਗੱਲ ਨਹੀਂ ਫਿਰ ਮਿਲ ਜੂਗੀ ਐਕਸਪ੍ਰੈਸ ਮੋਲ ਜੂਗੀ ਮਿਲਦੀ ਨਹੀਂ ਹੈਗੀ ਇਹ ਪੰਗਾ ਤਾਂ ਆਈ ਆਨਲਾਈਨ ਆਰਡਰ ਕਰ ਲਓ ਐਕਸਪ੍ਰੈਸ ਮੋਲ ਲਾ ਲਓ ਐਕਸਪ੍ਰੈਸ ਮੋਲ ਲਾ ਲਓ ਇੱਕ ਲਾ ਲਓ ਚਲੋ ਇੱਕ ਇਹਨੂੰ ਹੀਟ ਪੈਕ ਦਾ ਬੜਾ ਪਿਆਰ ਰਹਿੰਦਾ ਆਹ ਵਾਲੇ ਜਿਹੜੇ ਲਿਆਂਦੇ ਹੋਏ ਇਹਨਾਂ ਦਾ ਕੀ ਕਰਨਾ ਸੀ ਇਹ ਵਾਲੇ ਕੰਫਰਟੇਬਲ ਨਹੀਂ ਇਹ ਯਾਰ ਇੰਡੀਆ ਤੋਂ ਮੰਗਵਾਉਂਗੀ ਉਹ ਚਾਰਜ ਹੋਣ ਵਾਲੇ ਹੁੰਦੇ ਹੀਟ ਪੈਕ ਕੱਪੜੇ ਹੁੰਦੇ ਆ ਮਤਲਬ ਉਹ ਚ ਗਰਮ ਪਾਣੀ ਪਾਉਣ ਦੀ ਲੋੜ ਨਹੀਂ ਆ ਬੜਾ ਘੈਂਟ ਉਹ ਮੰਗਵਾਉਂਗੀ ਮੇਰਾ ਪਾਰਸਲ ਆਉਣਾ ਹਜੇ ਇੰਡੀਆ ਤੋਂ ਸੋ ਇੱਥੇ ਨਾ ਬੱਚਿਆਂ ਦਾ ਅਲੱਗ ਤੋਂ ਮੇਕਅਪ ਮਿਲਦਾ ਮਤਲਬ ਜਿਹੜਾ ਹਾਰਮਲੈਸ ਹੁੰਦਾ ਬੱਚਿਆਂ ਲਈ ਹੁੰਦਾ ਸਪੈਸ਼ਲੀ ਜਿਵੇਂ ਫੇਸ ਪੇਂਟ ਦੀ ਤਰ੍ਹਾਂ ਹਾਰਮਲੈਸ ਕੈਮੀਕਲਸ ਨਹੀਂ ਹੁੰਦੇ ਚੰਨੇ ਸੋ ਇਹ ਲੈ ਕੇ ਜਾਣਾ ਉੱਥੋਂ ਯਾਰ ਮੈਂ ਲੱਗਿਆ ਉੱਥੋਂ ਵੀ ਮਿਲ ਜਾਂਦਾ ਉੱਥੋਂ ਲੈ ਦੂੰਗੀ ਕੋਈ ਨਾ ਉਹ ਰੇ ਆ ਜੂਗੀ ਉਹ ਥੋੜੇ ਟਾਈਮ ਨੇਲ ਪਾਲਿਸ਼ ਇਹ ਨੇਲ ਪਾਲਿਸ਼ ਆ ਹਾਂ ਆ ਇੱਥੋਂ ਲਿਪ ਬਾਮ ਹੈ ਕਿਡਸ ਦੇ ਕਿਊਟ ਕਿਊਟ ਜੇ ਇੰਨੀ ਖੁਸ਼ ਹੁੰਦੀ ਉਹ ਦੇਖ ਕੇ ਜਦ
ਜਦੋਂ ਮੈਂ ਪਹਿਲਾਂ ਆਈ ਹਾਂ ਉਹਨੂੰ ਇੰਨਾ ਮੇਕਅਪ ਪਸੰਦ ਆ ਫਿਰ ਮੈਂ ਉਹਨੂੰ ਡੈਫੀਨਿਟਲੀ ਲੱਗ ਜਾਂਦਾ ਕਿ ਨਾ ਉਰੀ ਆ ਜਾਣਾ ਉਹਨੇ ਆ ਦੇਖੋ ਸਟਿੱਕ ਔਨ ਨੇ ਹੈਗਾ ਵੀ ਸਾਰੇ ਕੋ ਪਿੰਕ ਪਿੰਕ ਆ ਨਾ ਉਹਨੂੰ ਪਿੰਕ ਪਿੰਕ ਹੀ ਪਸੰਦ ਆ ਹਾਂ ਸਟਿੱਕ ਔਨ ਨੇਲਸ ਆ ਬੱਚਿਆਂ ਦੇ ਬ੍ਰਸ਼ਸ ਆ ਸਟਿੱਕਰਸ ਆ ਬ੍ਰਸ਼ ਆ ਦੇਖੋ ਕਿੰਨੇ ਕਿਊਟ ਕਿਊਟ ਨਾਜੂ ਕਾਜੂ ਮੈਂ ਉਹਦੀ ਵੀਡੀਓਸ ਦੇਖਦੀ ਰਹਿੰਦੀ ਹਾਂ ਗਾਈਸ ਮਤਲਬ ਜਿਹੜੇ ਮੇਰੇ ਫੋਨ 'ਚ ਨੇ ਸਾਰੀਆਂ ਇੰਨੀ ਯਾਦ ਆਉਂਦੀ ਆ ਮੈਨੂੰ ਤਿੰਨੋਂ ਬੱਚਿਆਂ ਦੀ ਨੂਰ ਸੈਜੀ ਨਾਜ਼ ਕਿਊਟ ਕਿਊਟ ਜੇ ਤੱਕ ਇਹ ਗਰਮ ਰੱਖਦਾ ਪਾਣੀ ਡਬਲ ਵਾਲ ਸਟੇਨਲੈਸ ਸਟੀਲ ਆ ਇਹਨੇ ਬੋਤਲਾਂ ਲੈ ਲੈ ਇਕੱਠੀਆਂ ਕਰ ਰੱਖੀਆਂ ਨੇ ਘਰ 'ਚ ਯੂਜ਼ ਕਰਨੀ ਨਹੀਂ ਹੁੰਦੀ ਪਾਣੀ ਸਾਰਾ ਦਿਨ ਨਹੀਂ ਪੀਣਾ ਹੁੰਦਾ ਬਹਾਨੇ ਨੇ ਤਾਂ ਵਧੀਆ ਦੇਖੋ ਡੇਢ ਲੀਟਰ ਇਹ ਚਾ ਚੱਕਣੀ ਵੀ ਨਹੀਂ ਉਸਤਾਦ ਮੈਨੂੰ ਪਤਾ ਤੇਰਾ ਮੈਂ ਚੱਕਣੀ ਨਹੀਂ ਹੈਗੀ ਕਰਨੀ ਆ ਇਹਨਾਂ ਤੇਰੇ ਮੈਟ ਵੀ ਪਏ ਨੇ ਜਿਹੜੇ ਜਿਮ ਵਾਲੇ ਮੈਟ ਜੀ ਤੂੰ ਰੋਜ਼ ਜਿਮ ਲਾਉਣੀ ਹੁੰਦੀ ਉਹ ਕਰੀ ਪਏ ਨੇ ਕਰਾਲੀ ਕਟਿੰਗ ਕਰਾਲੀ ਕਟਿੰਗ ਬੰਦੇ ਦਾ ਨਕਸ਼ਾ ਹੀ ਚੇਂਜ ਹੋ ਜਾਂਦਾ ਕਲੀਨ ਜਿਹਾ ਹੋ ਜਾਂਦਾ ਪਹਿਲਾਂ ਪੜਾ ਲਾ ਵੀ ਮਤਲਬ ਕਲੀਨ ਕਲੀਨ ਜਿਹਾ ਹੋ ਗਏ ਸੋ ਜਦੋਂ ਮੈਂ ਪਹਿਲਾਂ ਹਮੇਸ਼ਾ ਚਰਚਨ ਕਟਾ ਕੇ ਆਉਂਦਾ ਸੀਗਾ ਵਾਲ ਤੇ ਉੱਥੇ $45 ਦੇ ਕੱਲਾ $50 ਦਾ ਸੌਰੀ ਕੱਲਾ ਹੇਅਰ ਕੱਟ ਕਰਦੇ ਸੀਗੇ ਤੇ $30 $30-$40 ਦੀ ਬੇਡ ਕੱਟ ਕਰਦੇ ਮੈਂ $80-$90 ਲਾ ਕੇ ਆਉਂਦਾ ਸੀਗਾ ਉਰੇ ਇਹਨਾਂ ਨੇ $45 ਚ ਦੋਨੇ ਹੀ ਕਰਤੇ ਹੇਅਰ ਐਂਡ ਬੇਡ 45 ਚ ਹਾਂ ਵਧੀਆ ਕੀਤੇ ਨਾਲੇ ਹਾਂ ਸੋਹਣਾ ਕੀਤਾ ਨਾਲੇ ਨਾਈਸ ਹਜੇ ਵੀ ਹੋਰ ਟਾਈਮ ਲਈ ਜਾਂਦਾ ਸੀ ਮੈਂ ਭਰਾਵਾ ਮੇਰੀ ਸਰਕਸ ਸ਼ੁਰੂ ਹੋਣ ਵਾਲੀ ਹੈ ਮੇਰੀ ਸਰਕਸ ਮੰਨ ਗਏ ਨਾ ਨਹੀਂ ਵੀ ਮੈਂ ਸਰਕਸ ਦੀ ਟਿਕਟ ਲਈ ਹੋਈ ਆ ਮੈਂ ਕਿਹਾ 15 ਮਿੰਟ ਰਹਿ ਗਏ ਨਹੀਂ ਜਾਣ ਦੇ ਨਹੀਂ ਤੁਹਾਡੀ ਸਰਕਸ ਚਲੋ ਪੂਰੀ ਰੀਜ ਨਾ ਕੱਟ ਰਿਹਾ ਸੀ ਬਹੁਤ ਵਧੀਆ ਕੱਟ ਮੈਂ ਇੰਨੇ ਟਾਈਮ ਚ ਪੁੱਛੋ ਕੀ ਕੀਤਾ ਕੀ ਕੀਤਾ ਘਰੇ ਫੋਨ ਦੋਨੇ ਘਰੇ ਹੀ ਪੁੱਛੀ ਆ ਜੀ ਲੱਗਿਆ ਮੈਂ ਕਿਹਾ ਨਹੀਂ ਲੱਗਿਆ ਮਮਾ ਕਹਿੰਦੇ ਹੁੰਦੇ ਸੀ ਨਾ ਵੀ ਮੈਂ ਆਉਣਾ ਨਹੀਂ ਇੱਧਰ ਸਦਰਪੁਰ ਇੱਧਰ ਪਿੰਡ ਵਾਲੇ ਮਮਾ ਵੀ ਮੇਰੇ ਤੋਂ ਆਇਆ ਨਹੀਂ ਜਾਣਾ ਜਾਂ ਹਨਾ ਤੇ ਹੁਣ ਮੈਂ ਪੁੱਛਿਆ ਮੈਂ ਕਿਹਾ ਹੁਣ ਆ ਜਾਓਗੇ ਕਹਿੰਦੇ ਹਾਂ ਆ ਜਾਓ ਮੰਨ ਗਏ ਮਨਾਉਣ ਦੀ ਲੋੜ ਵੀ ਨਹੀਂ ਪਈ ਆਪੇ ਕਹਿਤਾ ਉਹਨਾਂ ਨੇ ਵਧੀਆ ਗੱਲ ਆਪਣੀ ਗੱਡੀ ਕਿੱਥੇ ਖੜੀ ਉਹਨਾਂ ਦਾ ਵੀ ਜੀ ਨਹੀਂ ਲੱਗਦਾ ਆਪਣੇ ਬਿਨਾ ਉਹ ਸੀ ਉੱਧਰ ਖੜੀ ਆ ਜਾ ਕੀ ਮੈਂ ਵੇਟ ਕਰ ਰਹੇ ਹੁੰਦੇ ਮੂਵੀ ਆਦੇ ਜਾਨਵਰ ਤੋਂ ਆਏ ਨਹੀਂ ਮੰਨ ਗਏ ਨਾ ਤੂੰ ਵੀ ਵਿੱਚ ਮੈਂ ਨਹੀਂ ਹੈਗੀ ਵਿੱਚ ਚਲੋ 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 ਬੁੱਤੂ ਹੁਣ ਤੈਨੂੰ ਉੱਥੇ ਲੈ ਕੇ ਜਾਵਾਂਗੇ ਚਲੋ ਚਲੋ ਆ ਜਾ ਚਲੋ ਚਲੋ ਤੈਨੂੰ ਛੱਡੀਏ ਹੈ ਜਵਾਕਾਂ ਨਾਲ ਲੱਗ ਰਿਹਾ ਨਾ ਅਜੇ ਬਟ ਅੰਦਰ ਹੀ ਜਾਣਾ ਵੱਡੇ ਵੀ ਤਾਂ ਬੈਠੇ ਨੇ ਕੱਪਾਂ ਚ ਸੱਚੀ ਵਾਲੇ ਥੋੜੀ ਹੋਣਗੇ ਸੱਚੀ ਵਾਲੇ ਐਨੀਮਲਸ ਹੁੰਦੇ ਆ ਐਨੀਮਲਸ ਵੀ ਹੁੰਦੇ ਆ ਨਹੀਂ ਕੱਲਾ ਜੋਕਰ ਹੋਣਾ ਹੈ ਨਹੀਂ ਐਨੀਮਲਸ ਹੋਣਗੇ ਐਨੀਮਲਸ ਹੋਣਗੇ ਓ ਮਾਈ ਗੋਡ ਫਿਰ ਤਾਂ ਤੁਸੀਂ ਅੱਗੇ ਬੈਠ ਕੇ ਗਲਤੀ ਕੀਤੀ ਲੱਗਿਆ ਸੀਗਾ ਮੈਂ ਵੀਆਈਪੀ ਜਾ ਤੇ ਕਿਤੇ ਕੁਰਸੀਆਂ ਦਾ ਵੀ ਡਿਫਰੈਂਟ ਹੋਊਗਾ ਵੀ ਸੋਫੇ ਦੇ ਉੱਤੇ ਲਾਏ ਹੋਣਗੇ ਇਹਦਾ ਰੰਗੇ ਬਦਲੇ ਹੁਣ ਵੀਆਈਪੀ ਵਾਲਾ ਬਦਲੇ ਨਾਲ ਥੋੜਾ ਜਿਹਾ ਅੱਗੇ ਕਰਤਾ ਆਈ ਥਿੰਕ ਪਿੱਛੇ ਬੈਟਰ ਸੀਗਾ ਪਿੱਛੇ ਬੈ ਜਾਂਦੇ ਜਿਆਦਾ ਅੱਗੇ ਹੋ ਗਿਆ ਨਾ ਇਹਦਾ ਜਮੀ ਅੱਗੇ ਆ ਹੁਣ ਮੈਨੂੰ ਡਰ ਲੱਗ ਰਿਹਾ ਤੁਸੀਂ ਐਨੀਮਲਸ ਕਿਹਾ ਫਿਰ ਤੋਂ ਵੱਡਾ ਐਨੀਮਲ ਤਾਂ ਨਹੀਂ ਹੋਣਾ ਸੀ ਰਹਿਣ ਦੋ ਉੱਥੇ ਰਹਿ ਨਹੀਂ ਸਾਦ ਭੱਜੇ ਹੀ ਇਹਨਾਂ ਦੀ ਵਧੀਆ ਗੱਲ ਸੀਗੀ ਜਿਵੇਂ ਇਹਨਾਂ ਨੇ ਨਾ ਮੈਨੂੰ ਪਹਿਲਾਂ ਐਨੀਮਲਸ ਨਹੀਂ ਉਹ ਕਿਤੇ ਮੈਨੂੰ ਪਹਿਲਾਂ ਇਦਾਂ ਸੀਗਾ ਕਿ ਇਹ ਐਨੀਮਲਸ ਲੈ ਕੇ ਆਉਣਗੇ ਬਟ ਜਿਵੇਂ ਇੰਡੀਆ 'ਚ ਹੁੰਦਾ ਨਾ ਕਿ ਐਨੀਮਲਸ ਨਾਲ ਕਰਦੇ ਆ ਤਾਂ ਇਹ ਐਨੀਮਲਸ ਨਾਲ ਧੱਕਾ ਨਹੀਂ ਕਰਦੇ ਤੇ ਬਹੁਤ ਵਧੀਆ ਗੱਲ ਲੱਗੀ ਟਾਈਮ ਤਾਂ ਤੁਸੀਂ ਬਾਹਰ ਘੁੰਮ ਰਹੇ ਹੋ ਅਸੀਂ ਇੱਥੋਂ ਆ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਅਸੀਂ ਆਏ ਹਾਂ ਕੋਲ ਥੋੜੀ ਗਰੋਸਰੀ ਲੈਣੀ ਸੀਗੀ ਗਰੋਸਰੀ ਸਾਡੀ ਮੇਨਲੀ ਕੇਲੇ ਹੀ ਹੁੰਦੀ ਆ ਕੇਲੇ ਮੁੱਕ ਜਾਂਦੇ ਨੇ ਖੇਤੀ ਤੇ ਉਹਦੇ ਚੱਕਰ 'ਚ ਅਸੀਂ ਗਰੋਸਰੀ ਕਰਨ ਆਉਣਾ ਸਿਰਫ ਕੇਲਿਆਂ ਲਈ ਪਿਆਜ਼ ਲਿਆ
ਵੱਡੇ ਦਾ ਲਾ ਲੈਂਦੇ ਦੇਖੀ ਕਿੱਡੇ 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 ਅੰਬਰ ਨੇ ਤੇ ਛੋਟੀ ਛੋਟੀ ਜਿਹੀ ਖੀਰੇ ਇਸ ਮੈਂ ਅੱਜ ਪਨੀਰ ਟਿੱਕੇ ਵਾਲੇ ਸਮੋਸੇ ਲਏ ਨੇ ਪਨੀਰ ਟਿੱਕੇ ਵਾਲੇ ਸਮੋਸੇ ਉਹ ਦੇਖੇ ਨਹੀਂ ਦੇਖ ਮੈਂ ਦੁਕਾਨ ਬੰਦ ਕਰਤੀ ਸੀ ਉਹਨਾਂ ਨੇ पनीर टिक्का समोसा पनीर टिक्का समोसा मैं खा के दसो भी किदा दे उठे किसी ने अनियन कट रखे मैं सोने ते सागा हो गया नाल मिल गया अपन ड्रिंक वाह टेस्ट करके दसो किदा कोल से मिलते हैं गाइस अगर अच्छे लगे तो आप भी ले आना पर यार बढ़िया कहूंगा क्योंकि मेनू पनीर बढ़िया लगदा नहीं फिर भी बढ़िया बढ़िया ट्राई करना चाहिए सारे नु पनीर टिक्का समोसा गाइस कोल तो मिलदा बट हेल्दी खाया करो ऐसी चीज ना खाया करो कदे कदाई रोज कौन खाऊगा।